खबर लुधियाना तो है। महानगर लुधियाना दे मोहल्ला अटल नगर च रहण वाले एक युवक ने आत्महत्या कर ली है। तुहानू दस दईए कि पंखे नाल झूल के इसने अपनी जीवन लीला समाप्त कर ली। दसिया जा रहा है कि यह अपनी पत्नी तो परेशान सी और गल्लां ऐसियां सामने आ रही ने कि इसकी पत्नी दे किसी डॉक्टर नाल नाजायज़ संबंध सी अते उसकी पत्नी उसनू पुलिस कोलों भी धमकियां दवाउंदी सी। बहुत सारियां गल्लां जिहड़ियां ने उसके मरण तो बाद सामने आ रही ने। एक वीडियो क्लिप भी वायरल हो रही है जिस बहुत सारियां गल्लां कहियां जा रही ने। हुण देखना है कि पुलिस इस मामले च किस तरह की कार्रवाई करती है। देखते हैं एक खास रिपोर्ट। मेरे मरण तो बाद इन्हां पंजां दा कोई हल किया जाए। मेरा घर पट्टण च एक पंजे हकदार ने, ठीक है। मेरी घर वाली नूं इन्हां ने पिछे ला के सारा काम किया आ। मैं आत्मा हत्या करनी नहीं सी पर मैनू पुलिस वालिया ने मजबूर करता आत्मा हत्या कर ला, क्योंकि मेरी घरवाली भी इतने सुनी जाते आ। घरवाली दे पिछे लग के मेरे इन्होंने जेल च किया, मैनू कुटिया मारिया। मैनू ASI कुलविंदर सिंह कहिंदा मैनू 50,000 रुपये दे दे तेरा काम हो जूगा। मेरे कोई सबूत नहीं हैगा। इन्होंने मैनू कुटिया और इन्होंने जेडे उत्थे थाने दे बाहर वो लगे आ कैमरे, उन्हां च तुसीं चैक कर सकदे हो, ठीक है जी। इन्होंने मैनू उस मोनू खिंडे नूं मैं फोन करके घरों गया। आने तो बाद मैं मानना नहीं सीगा पर मैं उन्हूं मानना पै रहा आ। मैं फांसी लै रहा हाँ पर मेरी एक भी गल थाने वाले नहीं सुनते पे। मेरा कसूर दसन ये की आ। मैं उन्हूं घर वाली ले आया, मैनू कहिंदी 2 दिनां बाद जाऊंगी, मैं बीमार हाँ, 2 दिनां बाद जाऊंगी मैं थाने च तेरे नाल। मैं कहा जी मैं ठीक हाँ, मैं परचा कैंसल कराऊंगा जिहड़ा मैं लिखाया होया। पर इन्हें मेरी एक नहीं मनी। जदों 2 दिनां बाद इन्हें कलेश शुरू कर लिया। कलेश शुरू करन तो बाद मैं इन्हें एक कीती, बस मैं बाऊ नूं कह बैठा मैनू नहीं पता। इन्हें बस इन्नी गल कहण दी देर सी कलेश शुरू इन्हें बस इन्नी गल कहण दी देर सी कलेश शुरू कर लिया। कलेश दा मूँह काला, मैं दस की कर सकदा आ। मेरा तां कोई नहीं हैगा, ना मेरे घर दे, ना मेरा बाहर दे, ना मेरी घर वाली बनी, ठीक आ। मैनूं तां इह दसण मेरा कसूर की आ। सारी जान पताल करके मेरे ते एक्शन लै सकदे हो। जे मैं इहनूं कुटदा मारदा आ ना, मेरे ते परचा दे के मैनूं अंदर करा सकदी आ। पर नहीं, मैं कुटदा मारदा नहीं सीगा। मेरे कोई भी सबूत पैदा कर दे भी ये मैनू कुटदा मारदा सी। पर देखो महल्ले च इन्हें मेरी बेइज्जती कराती आ, महल्ले वालिआं ने तां कहना ही आ। पर मैं कहना मैनू दस दिन मेरे सास सहुरा मेरे मामे कोई भी मेरे खिलाफ कोई भी कह दे भी ये बंदा गलत सीगा पर मैं मन जू। पर मैं हुण मन नहीं सकदा। मैं इदा का बंदा आ, मैं कीती मेहनत पूरी घर वाली नूं घरे लियावां पर नहीं आई। मैं बच्चियां करके अपने बहुत पैसा खराब कर लिया। मैं कह बच्चियां करके चल घर वाली नूं ले आना, उही सांभ सकदी बच्चियां नूं। पर इन्होंने एक नहीं मनी। जदों थाने दे बाहर डॉक्टर नूं मैं देखिया, डॉक्टर दे नाल गल्लां करदी नूं मैं अपनी साली नूं देखिया। हाँ जी सर, मेरा नाम सोमनाथ आ, मैं अटल नगर रहना। तो मेरे भरा ने ना फांसी लै ली आ। घर वाली मतलब सही नहीं सी, उहदे पिछों दी फांसी लै ली। और 4 महीने तो मैं ना थाने जा रहा सीगा, तो उहदी कोई सुनवाई नहीं हो रही सी। तो परसों पर मेरी भाभी वापस आ गई सी, तो उन्हें ना कल दोपहरे ना उन्हें ना एक दिन रह के ना अगले दिन ना अपने कपड़े पाड़ के ना थाने चली गई। उत्थे जाकर ने रिपोर्ट लिखाती कि मैंने कुटिया मारे उन्हें, अपने नूह नूं मार ले बहुत ज़्यादा। तो उन्हें ना कहती मैंने कुटिया मारिया बहुत ज़्यादा। तो उस तो बाद उन्हें जी पुलिस वाले ने नहीं मेरे भरा अंदर करता जी, अंदर करता। छड़ाने वाला कोई भी नहीं, कोई नहीं गया छड़ा उन्होंने।
ਸਾਨੂੰ ਮੇਰਾ ਮਾਮਾ ਗਿਆ ਬਾਅਦ 'ਚ 11:30 ਮਤਲਬ ਉਹ ਉਹਨੇ ਬਾਅਦ 'ਚ ਛੜਾ ਛੜੂ ਕੇ ਲਿਆ ਉਹਨੇ ਮੈਨੂੰ ਬਹੁਤ ਕੁੱਟਿਆ ਮੈਨੂੰ ਜੇਲ੍ਹ 'ਚ ਵੀ ਕੀਤਾ ਉਹਨੂੰ ਜੇਲ੍ਹ 'ਚ ਨਹੀਂ ਕਰਨਾ ਚਾਹੀਦਾ ਸੀ ਉਹਨੂੰ ਕੁੱਟਣਾ ਵੀ ਨਹੀਂ ਚਾਹੀਦਾ ਸੀਗਾ ਅਤੇ ਨਾ ਉਸ ਤੋਂ ਬਾਅਦ ਉਹਨਾਂ ਨੇ 50,000 ਰੁਪਇਆ ਮੰਗਿਆ ਕਿਹਨੇ ਮੰਗਿਆ ਉਹ ASI ਨੇ ਕੁਲਵਿੰਦਰ ਨੇ ਕਿਹੜੇ ਥਾਣੇ ਤੋਂ ਇਹ ਆਪਣਾ ਟਿੱਬਾ ਥਾਣਾ ਜੀ ਹਾਂਜੀ ਅਤੇ ਉਸ ਤੋਂ ਬਾਅਦ ਉਹਨਾਂ ਨੇ 50,000 ਰੁਪਇਆ ਮੰਗਿਆ ਉਹਨੇ ਜੀ 5,000 ਰੁਪਇਆ ਦੇ ਕੇ ਮਤਲਬ ਉੱਥੋਂ ਦਾ ਛੁੱਟ ਗਿਆ ਅਗਲੇ ਦਿਨ ਉੱਥੋਂ 45,000 ਤਾਂ ਦੇ ਨਹੀਂ ਹੋਣਾ ਸੀਗਾ ਅਤੇ ਇੱਕ ਦਿਨ ਡਾਕਟਰ ਜੇ ਨਾਲ ਚੱਕਰ ਸੀਗਾ ਭਰਾ ਨੇ ਉਹਨੂੰ ਬਾਹਰ ਦੇਖ ਲਿਆ ਸੀ ਉਹਦੇ ਨਾਲ ਖੜੀ ਨੇ ਉਹ ਤੋਂ ਬਰਦਾਸ਼ਤ ਨਹੀਂ ਹੋਇਆ ਅਤੇ ਉਹਨੇ ਪੁਲਿਸ ਵਾਲਾ ਦੀ ਕੋਈ ਸੁਣਦਾ ਨਹੀਂ ਪਿਆ ਸੀ ਉਹਨਾਂ ਮੇਰੀ 4 ਮਹੀਨੇ ਸੁਣਵਾਈ ਨਹੀਂ ਹੋਈਗਾ ਉਹਨਾਂ ਨੇ ਸਪੈਸ਼ਲ ਮਰਨ ਲੱਗੇ ਇੱਕੋ ਗੱਲ ਕਹੀ ਆ ਕਿ ਮੇਰੀ ਸੁਣਵਾਈ ਹੋਣੀ ਚਾਹੀਦੀ ਆ ਉਹ ਸਪੈਸ਼ਲ ਰਿਕੋਰਡਿੰਗ ਕਰਕੇ ਗਿਆ ਵਾ 5 ਜਣਿਆਂ ਦੇ ਨਾਮ ਲੈ ਕੇ ਗਿਆ ਸਭ ਤੋਂ ਪਹਿਲਾਂ ਉਹਨੇ ਕੁਲਵਿੰਦਰ ASI ਦਾ ਨਾਮ ਲਿਆ ਕਿਤੇ ਮੈਨੂੰ 4 ਮਹੀਨੇ ਹੋ ਗਏ ਨੇ ਮੈਨੂੰ ਇਹਦੇ ਪਿੱਛੇ ਘੁੰਮਦੇ ਨੂੰ ਇਹਨੇ ਮੇਰੀ ਕੋਈ ਨਹੀਂ ਸੁਣੀ ਬਸ ਉਹਨੂੰ ਇਨਸਾਫ ਮਿਲਣਾ ਚਾਹੀਦਾ ਵਾ ਬੋਡੀ ਉੱਥੇ ਤੇ ਉੱਥੇ ਹੀ ਵੇਚ ਰਹਿਣੀ ਅਸੀਂ ਲੈ ਕੇ ਨਹੀਂ ਆਣੀ ਜਿਹੜੀ ਸੁਸਾਈਡ ਕੀਤਾ ਉਹਦੇ ਵਿੱਚ ਕੀ ਲਿਖਿਆ ਗਿਆ ਕੀ ਬੋਲਿਆ ਗਿਆ ਜਿਹੜੇ ਤੁਹਾਡੇ ਕੋਲ ਰਿਕਾਰਡਿੰਗ ਆਈ ਉਹਦੇ ਵਿੱਚ ਉਹਨੇ ਇਹੀ ਬੋਲਿਆ ਕਿ ਮੈਂ ਇਹਨਾਂ 5 ਦੇ ਦੁਖੀ ਹੋ ਕੇ ਸੁਸਾਈਡ ਕਰ ਰਿਹਾ ਵਾ ਮੇਰੀ ਕੋਈ ਸੁਣਵਾਈ ਨਹੀਂ ਕੀਤੀ ਇਹਨਾਂ ਨੇ ਸਾਨੂੰ ਇਨਸਾਫ ਦਿੱਤਾ ਜਾਵੇ ਬਸ ਇਨਸਾਫ ਜਿਹੜਾ ਤੁਸੀਂ ਮੰਗਦੇ ਕਿਸ ਤਰ੍ਹਾਂ ਆ ਬੱਚੇ ਦੇਖ ਲਓ ਜੀ ਉਹਦੇ ਛੋਟੇ ਛੋਟੇ 2 ਬੱਚੇ ਆ 2 ਹੀ ਮੇਰੇ ਆ ਮੈਂ 4 ਵਿੱਚ ਕਿੱਦਾਂ ਪਾਲ ਲੂੰਗਾ ਉਹ ਤਾਂ ਜੀ ਉਹਨੇ ਮਸ਼ੀਨਾਂ ਲਾਈਆਂ ਸੀ ਘਰੇ ਜੀ ਪਾਵਰ ਫਲੈਟ ਦੀਆਂ ਮੇਰਾ ਨਾਮ ਕੇਵਲ ਚੰਦ ਆ ਜੀ ਡੈਥ ਹੋਈ ਆ ਕੀ ਲੱਗਦਾ ਤੁਹਾਨੂੰ ਇਹ ਮੇਰਾ ਜਵਾਈ ਹੈ ਜੀ ਕੀ ਕਾਰਨ ਸੀਗਾ ਇਹਨਾਂ ਸੁਸਾਈਡ ਕਰਨ ਦਾ ਇਹ ਕਾਰਨ ਬਾਰੇ ਮੈਨੂੰ ਨਹੀਂ ਪਤਾ ਕਿੰਨੀ ਦੇਰ ਹੋ ਗਈ ਤੁਹਾਡੀ ਬੇਟੀ ਦੀ ਮੈਰਿਜ ਨੂੰ ਮੇਰੀ ਬੇਟੀ ਦੀ ਮੈਰਿਜ ਨੂੰ 11-12 ਸਾਲ ਹੋ ਗਏ ਕਿੰਨੇ ਬੱਚੇ ਨੇ 2 ਬੱਚੇ ਆ ਤੁਹਾਨੂੰ ਪਤਾ ਲੱਗਿਆ ਇਸ ਤੋਂ ਪਹਿਲਾਂ ਲੜਾਈ ਝਗੜਾ ਕਰਦੇ ਵਿੱਚ ਕਲੇਸ਼ ਰਿਹਾ ਦੇਖੋ ਜੀ ਇਹਨਾਂ ਦਾ ਪਹਿਲਾਂ ਲੜਾਈ ਝਗੜਾ ਹੋਇਆ ਸੀ ਇਹ ਲੜਕੀ ਸਾਨੂੰ ਨਹੀਂ ਪਤਾ ਇਸ ਘਰ ਦੇ ਵਿੱਚੋਂ ਕਿੱਦਾਂ ਗਈ ਆ ਕਿੱਦਾਂ ਨਹੀਂ ਗਈ ਸਾਨੂੰ ਪ੍ਰਾਹੁਣੇ ਨੇ ਫੋਨ ਕੀਤਾ ਵੀ ਡੈਡੀ ਨੀਤਾ ਘਰੋਂ ਚਲੇ ਗਈ ਹੈ ਮੈਂ ਕਿਹਾ ਚਲੋ ਠੀਕ ਹੈ ਬੇਟਾ ਅਸੀਂ ਕੋਸ਼ਿਸ਼ ਕਰਦੇ ਮੈਂ ਸ਼ਿਮਲੇ 'ਚ ਰਹਿੰਦਾ ਮੈਂ ਇੱਥੇ ਪੰਜਾਬ 'ਚ ਰਹਿੰਦਾ ਨਹੀਂ ਠੀਕ ਹੈ ਜੀ ਸਾਨੂੰ ਆਉਣ ਨੂੰ 15 ਜਾਂ 16 ਘੰਟੇ ਲੱਗਦੇ ਆ ਠੀਕ ਹੈ ਔਰ ਪਰਸੋਂ ਰਾਤ ਨੂੰ ਗੱਗੀ ਦਾ ਮੈਨੂੰ 10:30 ਵਜੇ ਫੋਨ ਗਿਆ ਮੈਂ ਗੱਗੀ ਨੂੰ ਇੱਕ ਗੱਲ ਕਹੀ ਮੈਂ ਕਿਹਾ ਬੇਟਾ ਅਸੀਂ ਤੇਰੇ ਕੋਲ ਪਹੁੰਚ ਰਹੇ ਹਾਂ ਤੁਸੀਂ ਕੋਈ ਗਲਤ ਕਦਮ ਨਹੀਂ ਚੱਕਣਾ ਇਹਦੇ ਵਿੱਚ ਨਾਮ ਹੈਗਾ ਤੁਹਾਡੇ ਬੇਟੇ ਦੇ ਸਾਰੇ 3-4 ਬੰਦੇ ਦਾ ਨਾਮ ਹੈ ਮੇਰਾ ਕੋਈ ਨਾਮ ਨਹੀਂ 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 ਤੁਹਾਡਾ ਨਾਮ ਦੀ ਗੱਲ ਨਹੀਂ ਕਿਤੇ ਹੋਰ ਬੰਦੇ ਜਿਹੜੇ ਨਾਮ ਇਹਨਾਂ ਦੇ ਨਾਮ ਕਰੋ ਰੈਸਟ ਤੁਹਾਡੇ ਕੋਲ ਜਿਹੜੀ ਬੇਟੀ ਰਹੀ ਆ ਕਿੰਨੇ ਦਿਨ ਬਾਹਰ ਰਹੀ ਹੈ ਇਹ ਤੁਹਾਡੇ ਪਰਿਵਾਰ 'ਚ ਰਹੀ ਹੈ ਨਹੀਂ ਮੇਰੇ ਪਰਿਵਾਰ 'ਚ ਨਹੀਂ ਰਹੀ ਕਿੱਥੇ ਰਹੀ ਹੈ ਤੁਸੀਂ ਪਤਾ ਇਹਦੀ ਜਾਣਕਾਰੀ ਨਹੀਂ ਲਈ ਤੁਸੀਂ ਕਿੱਥੇ ਰਹੀ ਹੈ ਜਾਣਕਾਰੀ ਜੀ ਅਸੀਂ ਬਹੁਤ ਲਈ ਹੈ ਅਸੀਂ ਬੜੀ ਕੋਸ਼ਿਸ਼ ਕੀਤੀ ਲੱਭਣ ਦੀ ਮੈਂ ਇਸ ਆਪਣੇ ਜਵਾਈ ਦੇ ਨਾਲ ਰਲ ਕੇ ਮੈਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ ਹੈ 3 ਦਿਨ ਮੈਂ ਇੱਥੇ ਰਹਿ ਕੇ ਗਿਆ ਆਪਣੇ ਜਵਾਈ ਦੇ ਕੋਲ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਹੈ ਮੇਰੇ ਨਿਊ ਮੋਤੀ ਨਗਰ ਸਾਲੇ ਆ ਉਹ ਇਹਨਾਂ ਦੇ ਨਾਲ ਜਾਂਦੇ ਰਹੇ ਆ ਇਸ ਮੇਰੇ ਜਵਾਈ ਦੇ ਨਾਲ ਠੀਕ ਹੈ ਜੀ ਭੱਜ ਦੌੜ ਉਹ ਪੂਰੀ ਕਰਦੇ ਰਹੇ ਲੱਭਣ ਦੀ ਔਰ ਸਾਨੂੰ ਜਦੋਂ ਪਤਾ ਲੱਗਾ ਕਿ ਇਹ ਲੜਕੀ ਡਾਕਟਰ ਕੋ ਆ ਠੀਕ ਹੈ ਕਿ ਨਹੀਂ ਅਸੀਂ ਡਾਕਟਰ ਦੇ ਘਰ ਵੀ ਜਾਂਦੇ ਰਹੇ ਹਾਂ ਡਾਕਟਰ ਕੌਣ ਆ ਜੀ ਹਾਂਜੀ ਡਾਕਟਰ ਦਾ ਮੈਨੂੰ ਖੈਰ ਇੰਨਾ ਨਾਂ ਨਹੀਂ ਪਤਾ ਜੀ ਕਿੱਥੇ ਰਹਿੰਦੇ ਕਿੱਥੇ ਰਹਿੰਦੇ ਦਰਾਹੇ ਦੱਸ ਰਹੇ ਕੋਈ ਪਹਿਲਾਂ ਵੀ ਇਹਨਾਂ ਦੀ ਮੁਲਾਕਾਤ ਹੋਈ ਹੈ ਉੱਥੇ ਡਾਕਟਰ ਦੇ ਨਾਲ ਵੀ ਸਾਡੀ ਕਦੀ ਜ਼ਿੰਦਗੀ 'ਚ ਮੁਲਾਕਾਤ ਨਹੀਂ ਹੋਈ ਮੇਰਾ ਉਹ ਸਾਲਾ ਨਹੀਂ ਲੱਗਦਾ ਇਹ ਨਹੀਂ ਵਾਕਫ ਕਿੱਦਾਂ ਹੋ ਗਏ ਤੁਹਾਡੀ ਬੇਟੀ ਦੀ ਉਹਦੇ ਨਾਲ ਕਿੱਦਾਂ ਜੀ ਜੀ ਰੱਬ ਜਾਣੇ ਬੇਟੀ ਦੀ ਕਿੱਦਾਂ ਵਾਕਫੀਤ ਹੋਈ ਉਹਨਾਂ ਕਿੱਦਾਂ ਨਹੀਂ ਹੋਈ ਸਾਡਾ ਕੋਈ ਰਿਸ਼ਤੇਦਾਰ ਨਹੀਂ ਉਹਦੇ ਕੋਲ ਦਵਾਈ ਵੀ ਲੈਣ ਜਾਂਦੇ ਸੀ ਇੱਕ ਪ੍ਰਾਹੁਣਾ ਵੀ ਨਾਲ ਜਾਂਦਾ ਰਿਹਾ ਪਹਿਲਾਂ ਦਵਾਈ ਲੈਣ ਉੱਥੇ ਠੀਕ ਹੈ ਕਿ ਨਹੀਂ ਔਰ ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਕਿ ਇਹਨਾਂ ਦੀ ਕਿੱਦਾਂ ਮੁਲਾਕਾਤ ਹੋਈ ਆ ਕਿੱਦਾਂ ਨਹੀਂ ਹੋਈ ਜਾਂ ਕੌਣ ਮੁਲਾਕਾਤ ਕਰਾਉਣ ਵਾਲਾ ਇਹਦੇ ਬਾਰੇ ਸਾਨੂੰ ਕੋਈ ਨਹੀਂ ਜਿਹੜੇ ਹੁਣ ਸੁਸਾਈਡ ਕਰਨ ਦਾ ਕਾਰਨ ਕੀ ਸਮਝਦੇ ਹੋ ਤੁਸੀਂ ਕਿ ਡਿਪਰੈਸ਼ਨ ਦੇ ਵਿੱਚ ਆ ਕੇ ਜਿਹੜਾ ਜਾਂ ਉਹਨੇ ਦੀ ਜਦੋਂ ਦੇ ਵਿੱਚ ਉਹਨੇ ਆਪਣੀ ਬੇਇੱਜ਼ਤੀ ਮਹਿਸੂਸ ਕੀਤੀ ਹੈ ਉਹ ਆਪਣੀ ਬੇਇੱਜ਼ਤੀ ਦੀ ਖਾਤਰ ਜਿਹੜੀ ਕਿ ਉਹ ਜਿਹੜਾ ASI ਨੇ ਉਹਦੇ ਥੱਪੜ ਮਾਰੇ ਆ ਹਾਂਜੀ ਜਦਕਿ ਉਹਦਾ ਹੱਕ ਨਹੀਂ ਸੀ ਬਣਦਾ ਉਹਦੇ ਥੱਪੜ ਮਾਰਨਾ ASI ਦਾ ਕਿਸੇ ਦਾ ਵੀ ਕਿਸੇ ਵੀ ਮੁਲਾਜ਼ਮ ਦਾ ਹੱਕ ਨਹੀਂ ਬਣਦਾ ਇਹਨੂੰ ਥੱਪੜ ਮਾਰਨਾ ਠੀਕ ਹੈ ਕਿ ਨਹੀਂ ਕਿ ਮੁਜਰਮ ਤਾਂ ਨਹੀਂ ਸੀ ਇਹ ਕੋਈ ਕ੍ਰਾਈਮ ਮੈਪ ਤਾਂ ਨਹੀਂ ਸੀ ਕੀਤਾ ਇਹਨੇ ਕੋਈ ਜਿਹੜਾ ਇਹਦੇ ਥੱਪੜ ਮਾਰਿਆ ਉਹਨੇ ਕਿਤੇ ਨਾ ਕਿਤੇ ਦੋਸ਼ੀ ਠਹਿਰਾਉਂਦੇ ਆਪਣੀ ਬੇਟੀ ਨੂੰ ਦੇਖੋ ਜੀ ਮੈਂ ਤਾਂ ਸਾਰੇ ਬੰਦੇ ਕਹਿ ਰਿਹਾ ਵੀ ਹੋ ਸਕਦਾ ਮੇਰੀ ਬੇਟੀ ਦੀ ਕੋਈ ਗਲਤੀ ਹੋਵੇ ਮੈਂ ਨਹੀਂ ਇਸ ਚੀਜ਼ ਨੂੰ ਮੰਨਦਾ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਦੋਸ਼ੀਆਂ ਦੀ ਮੰਗ ਕਰਦੇ ਜੀ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜਿਹਨੇ ਵੀ ਕੋਈ ਵੀ ਆਡੀਓ ਆਈ ਕੋਈ ਵੀ ਜਿਹਦਾ ਨਾਮ ਬੋਲੇ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ 100% ਜਿਹੜੇ ਯਾਰ ਤੁਹਾਡਾ ਨਾਮ ਆ ਰਿਹਾ ਉਹ ਤੁਹਾਡੇ ਤੇ ਕੋਈ ਐਲੀਗੇਸ਼ਨ ਲਗਾ ਰਹੇ ਆ ਉਹਦੇ ਬਾਰੇ ਕੀ ਯਾਰ ਉਹ ਕੀ ਹੈ ਮਾਮਲਾ ਕੀ ਹੈ ਯਾਰ ਮੈਨੂੰ ਤਾਂ ਆਪ ਨਹੀਂ ਪਤਾ ਵੀ ਸਾਰੇ ਐਵੇਂ ਬਦਨਾਮ ਕਰੀ ਜਾਂਦੇ ਆ ਇਹਨੂੰ ਲਿਆਂਦਾ ਸੀਗਾ ਇੱਥੇ ਦਰਖਾਸਤ ਦੇ ਸੰਬੰਧ ਜੀ ਕੁੱਟਿਆ ਇਹਨਾਂ ਜੀ ਹਾਂ ਬਾਕੀ ਇਹਨੂੰ ਟਾਈਮ ਦਿੱਤਾ ਸੀ ਹੋਰ ਤਾਂ ਕੋਈ ਗੱਲਬਾਤ ਨਹੀਂ ਹੋਈ ਇਹਨਾਂ ਕੋਈ ਵੀ ਜਿਹੜਾ ਮਤਲਬ ਕਿ ਉਹ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਆ ਕੁੱਟ ਮਾਰਦਾ ਜਾਂ ਕਿਵੇਂ ਬਿਲਕੁਲ ਝੂਠਾ ਹਾਂਜੀ ਹਾਂਜੀ
ਠੀਕ ਹੈ ਠੀਕ ਹੈ, ਮੈਂ ਕੱਲ੍ਹ ਨੂੰ ਤੁਹਾਡਾ ਨੰਬਰ ਲਗਾ ਰਿਹਾ ਸੀਗਾ, ਲੱਗਿਆ ਨਹੀਂ ਸੀਗਾ, ਮੈਂ ਕਿਹਾ ਚਲੋ ਮੈਂ ਹੁਣ ਵੀ ਤੁਹਾਡਾ ਸਪਸ਼ਟੀਕਰਨ ਦੇ ਦੀ ਇਹਨਾਂ ਵਿੱਚ ਕਿਤੇ ਵੀ ਭਾਈ ਜੋ ਐਲੀਗੇਸ਼ਨ ਲਗਾ ਰਹੇ ਆ ਸਹੀ ਆ ਗਲਤ ਆ? ਬਿਲਕੁਲ ਭਾਜੀ ਗਲਤ ਗੱਲ ਹੈ। ਹਾਂ ਜਿਹੜਾ ਮੁਰਗੀ ਜਿਹੜਾ 50,000 ਦਾ ਵੀ ਲਾ ਰਿਹਾ ਉਹ ਬਿਲਕੁਲ ਭਾਜੀ ਇਹ ਗੱਲ ਹੋ ਸਕਦੀ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਇਹ ਰਿਪੋਰਟ। ਫ੍ਰੀ ਲੀਫ ਆਯੁਰਵੈਦਿਕ ਆਇਲ 125 ਬਿਮਾਰੀਆਂ ਦਾ ਸੰਪੂਰਨ ਇਲਾਜ, ਜਿਵੇਂ ਗਠੀਆ, ਸਰਵਾਈਕਲ, ਮਾਈਗ੍ਰੇਨ ਅਤੇ ਸਰੀਰ ਵਿੱਚ ਕਿਸੇ ਵੀ ਕਿਸਮ ਦੀ ਦਰਦ ਕਿਉਂ ਨਾ ਹੁੰਦੀ ਹੋਵੇ, ਇੱਥੋਂ ਤੱਕ ਕਿ ਬਲੌਕੇਜ ਦੇ ਨਾਲ ਬਣੀਆਂ ਕਈ ਬਿਮਾਰੀਆਂ ਦਾ ਇੱਕੋ ਇੱਕ ਇਲਾਜ ਹੈ ਫ੍ਰੀ ਰਿਲੀਫ ਆਯੁਰਵੈਦਿਕ ਆਇਲ, ਯਾਨੀ ਕਿ 125 ਬਿਮਾਰੀਆਂ ਦਾ ਸੰਪੂਰਨ ਇਲਾਜ। ਫ੍ਰੀ ਰਿਲੀਫ ਵਿਜ਼ੀਲੈਕਸ ਵੇਟ ਲੂਸ, ਮੋਟਾਪੇ ਤੋਂ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ, ਵਜ਼ਨ ਘਟਾਓ ਤੇ ਖੁਸ਼ ਹੋ ਜਾਓ। ਫ੍ਰੀ ਰਿਲੀਫ ਪਾਵਰ, ਮਰਦਾਨਾ ਕਮਜ਼ੋਰੀ ਨੂੰ ਖਤਮ ਕਰਦਾ ਹੈ ਅਤੇ ਨਰਕ ਭਰੀ ਜ਼ਿੰਦਗੀ ਵਿੱਚ ਲਿਆਉਂਦਾ ਹੈ ਰੌਣਕ। ਫ੍ਰੀ ਰਿਲੀਫ ਪਾਵਰ, ਕਬਜ਼ ਤੋਂ ਪਰੇਸ਼ਾਨ ਹੋਣ ਦੀ ਹੁਣ ਜ਼ਰੂਰਤ ਨਹੀਂ ਹੈ, ਕਬਜ਼ ਤੋਂ ਛੁਟਕਾਰਾ ਪਾਉਣ ਲਈ ਆ ਗਿਆ ਕਬਜ਼ ਹਰ ਚੂਰਨ। ਕਬਜ਼ ਹਰ ਚੂਰਨ ਨੂੰ ਅਪਣਾਓ ਅਤੇ ਕਬਜ਼ ਤੋਂ ਛੁਟਕਾਰਾ ਪਾਓ। ਹੁਣ ਤੱਕ ਲੱਖਾਂ ਮਰੀਜ਼ ਲੈ ਚੁੱਕੇ ਨੇ ਫਾਇਦਾ। ਵਧੇਰੇ ਜਾਣਕਾਰੀ ਲਈ ਤੁਸੀਂ ਸੰਪਰਕ ਕਰ ਸਕਦੇ ਹੋ 9478484087। ਨੰਬਰ ਇੱਕ ਵਾਰ ਫਿਰ ਤੁਸੀਂ ਨੋਟ ਕਰ ਸਕਦੇ ਹੋ 9478484087।